ਅੱਜ ਦਾ ਵਿਚਾਰ ਜੋ ਮੈਂ ਕੱਲ੍ਹ ਖਾਧਾ ਉਹਨੇ ਮੇਰੀ ਅੱਜ ਦੀ ਰਨਿੰਗ ਡਿਸਾਈਡ ਕਰਨੀ ਹੈ। ਸੋ ਜੇ ਮੈਂ ਕੱਲ੍ਹ ਮਾੜਾ ਖਾਧਾ ਹੋਏਗਾ ਤਾਂ ਅੱਜ ਓਬੀਅਸਲੀ ਮੇਰੇ ਤੋਂ ਇੰਨਾ ਵਧੀਆ ਨਹੀਂ ਭੱਜਿਆ ਜਾਏਗਾ। ਸੋ ਸੇਮ ਜ਼ਿੰਦਗੀ ਦੇ ਵਿੱਚ ਜੋ ਤੁਸੀਂ ਅੱਜ ਕਰ ਰਹੇ ਹੋ ਇਹਨੇ ਤੁਹਾਡਾ ਕੱਲ੍ਹ ਬਣਾਉਣਾ ਹੈ। ਸੋ ਅੱਜ ਦੀ ਫਿਕਰ ਕਰੋ, ਅੱਜ ਆਪਣਾ ਵਧੀਆ ਕਰੋ, ਜੋ ਵੀ ਕਰ ਰਹੇ ਹੋ ਕੱਲ੍ਹ ਤੁਹਾਡਾ ਆਪੇ ਵਧੀਆ ਹੋ ਜਾਏਗਾ। ਅਤੇ ਅੱਜ ਦੀ ਜਿਹੜੀ ਵੀਡੀਓ ਹੈ, ਅੱਜ ਦੀ ਵੀਡੀਓ ਗੱਡੀ ਦੇ ਰਿਗਾਰਡਿੰਗ ਹੈ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਗੱਡੀ ਸ਼ੋਅ ਕਰਾਂਗਾ ਕਿ ਮੇਰੀ ਗੱਡੀ ਮੈਂ ਕਦੋਂ ਲਈ ਸੀ, ਕਿੰਨਾ ਪ੍ਰਾਈਸ ਸੀ, ਸੋ ਐਵਰੀਥਿੰਗ ਅਬਾਊਟ ਮਾਈ ਕਾਰ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗਾ ਕਿ ਸਟੂਡੈਂਟ ਗੱਡੀ ਦੇ ਰਿਗਾਰਡਿੰਗ ਲੋਨ ਲੈ ਸਕਦੇ ਨੇ ਜਾਂ ਨਹੀਂ ਲੈ ਸਕਦੇ। ਉਸ ਤੋਂ ਬਾਅਦ ਆਪਾਂ ਗੱਡੀ ਦੇ ਐਕਸਪੈਂਸਿਸ ਦੀ ਗੱਲ ਕਰਾਂਗੇ ਕਿ ਗੱਡੀ ਦੇ ਐਕਸਪੈਂਸਿਸ ਕੀ ਹੁੰਦੇ ਨੇ, ਉਹਦੀ ਜੋ ਰਜਿਸਟ੍ਰੇਸ਼ਨ ਸਾਰਾ ਕੁਛ। ਵੀਡੀਓ ਦੇ ਐਂਡ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਗੱਡੀ ਲੈਣ ਦੇ ਐਡਵਾਂਟੇਜਿਸ ਜਾਂ ਡਿਸਐਡਵਾਂਟੇਜਿਸ ਕੀ ਨੇ। ਸੋ ਹੁਣ ਤੁਹਾਡਾ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਮੈਂ ਸਟਾਰਟ ਕਰਨਾ ਵਾਂ ਆਪਣੀ ਗੱਡੀ ਤੋਂ। ਸੋ ਅੰਦਰ ਬਹਿ ਜਾਂਦੇ ਹਾਂ ਕਿਉਂ ਸਾਡੇ ਘਰ ਦੇ ਨੇੜੇ ਐਕਚੁਅਲੀ ਇੱਕ ਬਹੁਤ ਵੱਡਾ ਰੋਡ ਹੈ, ਮੈਂ ਤੁਹਾਨੂੰ ਵਿਖਾ ਦਿੰਦਾ, ਅਤੇ ਗੱਡੀਆਂ ਦੀ ਨੋਇਸ ਬਹੁਤ ਜ਼ਿਆਦਾ ਆਉਂਦੀ ਹੈ। ਸੋ ਉਹ ਜਿਹੜਾ ਰੋਡ ਹੈ ਅਤੇ ਇਸ ਕਰਕੇ ਹੁਣ ਮੈਂ ਗੱਡੀ ਦੇ ਅੰਦਰ ਬਹਿ ਕੇ ਵੀਡੀਓ ਬਣਾਉਣ ਲੱਗਾ। ਸੋ ਹਾਂਜੀ, ਅਤੇ ਜਿਹੜੀ ਮੇਰੇ ਕੋਲ ਗੱਡੀ ਹੈ ਇਹ ਵਾਲੀ ਗੱਡੀ ਟੋਇਟਾ ਕੈਮਰੀ 2012 ਮਾਡਲ ਹੈ, ਅਤੇ ਇਹਦਾ ਗੱਡੀ ਦਾ ਨਾਮ ਅਲਟੀਜ਼ ਹੈ। ਸੋ ਕੈਮਰੀ ਦੇ ਵਿੱਚ, ਟੋਇਟਾ ਕੈਮਰੀ ਦੇ ਵਿੱਚ ਹੋਰ ਵੀ ਮਾਡਲਸ ਹੁੰਦੇ ਨੇ ਜਿਵੇਂ ਕਿ ਟੋਇਟਾ ਕੈਮਰੀ ਹਾਈਬ੍ਰਿਡ, ਅਤੇ ਉਸ ਤੋਂ ਬਾਅਦ ਟੋਇਟਾ ਅਟਾਰਾ, ਅਲਟੀਜ਼ ਹਾਈਬ੍ਰਿਡ, ਟੋਇਟਾ ਕੈਮਰੀ RZ। ਸੋ ਬਹੁਤ ਸਾਰੇ ਮਾਡਲਸ ਹੁੰਦੇ ਨੇ, ਬਟ ਇਹ ਵਾਲਾ ਬੇਸ ਮਾਡਲ ਹੈ, ਅਤੇ ਮੈਂ ਤੁਹਾਨੂੰ ਇਹਦੇ ਬਾਰੇ 'ਚ ਦੱਸਾਂਗਾ। ਸੋ ਜਦੋਂ ਇਹ ਮੈਂ ਗੱਡੀ ਬਾਏ ਕੀਤੀ ਸੀ, ਮੈਂ ਗੱਡੀ $10,000 ਦੀ ਬਾਏ ਕੀਤੀ ਸੀ, ਅਤੇ ਜੋ ਕਿ ਉਸ ਟਾਈਮ ਇਹ 1.5 ਲੱਖ ਚੱਲੀ ਹੋਈ ਸੀ, ਜੋ ਕਿ ਕੁਛ ਜ਼ਿਆਦਾ ਨਹੀਂ ਹੈਗਾ। ਆਸਟ੍ਰੇਲੀਆ ਦੇ ਵਿੱਚ ਜਿਹੜੀਆਂ ਟੋਇਟਾ ਦੀਆਂ ਗੱਡੀਆਂ ਨੇ ਉਹ 6-6, 7-7 ਲੱਖ ਕਿਲੋਮੀਟਰ ਆਰਾਮ ਨਾਲ ਚੱਲ ਜਾਂਦੀਆਂ ਨੇ, ਪੂਰਾ ਉਹਨਾਂ ਦਾ ਜਿਹੜਾ ਲਾਈਫ ਟਾਈਮ ਹੁੰਦਾ। ਅਤੇ ਜੇ ਤੁਸੀਂ ਵਧੀਆ ਟੇਕ ਕੇਅਰ ਕਰਦੇ ਹੋ ਤਾਂ ਫਿਰ ਉਹ ਮਤਲਬ ਕਿ 10 ਲੱਖ ਕਿਲੋਮੀਟਰ ਤੱਕ ਵੀ ਚੱਲ ਜਾਂਦੀਆਂ ਨੇ, ਜੋ ਕਿ ਇੰਡੀਆ ਦੇ ਕੰਪੈਰੇਟਿਵ ਨਾਲ ਬਹੁਤ ਜ਼ਿਆਦਾ। ਅਤੇ ਇਹ ਜਿਹੜੀ ਗੱਡੀ ਹੈ ਮੈਂ ਲੋਨ 'ਤੇ ਨਹੀਂ ਸੀ ਲਈ, ਕਿਉਂਕਿ ਲੋਨ ਦਾ ਮੇਰਾ ਮੰਨਣਾ ਉਹ ਮੈਂ ਤੁਹਾਨੂੰ ਬਾਅਦ 'ਚ ਵੀ ਐਕਸਪਲੇਨ ਕਰਾਂਗਾ, ਬਟ ਥੋੜ੍ਹਾ ਜਿਹਾ ਤੁਹਾਨੂੰ ਦੱਸ ਦੇਣਾ ਲੋਨ ਦੇ ਵਿੱਚ ਐਕਚੁਅਲ 'ਚ ਤੁਹਾਨੂੰ ਮਹਿੰਗੀ ਪੈ ਜਾਂਦੀ ਹੈ ਇੰਟਰਸਟ ਰੇਟ ਜਾਂ ਸਾਰਾ ਕੁਛ ਲੈ ਕੇ। ਸੋ ਮੈਂ ਕੈਸ਼ ਪੇ ਕਰਕੇ ਗੱਡੀ ਲਈ ਸੀ, ਅਤੇ ਜਦੋਂ ਇਹ ਗੱਡੀ ਲਈ ਸੀ ਉਹਦੀ ਵੀ ਬੜੀ ਇੰਟਰਸਟਿੰਗ ਸਟੋਰੀ ਹੈ। ਮੈਂ ਆਪਣੇ ਇੱਕ ਫਰੈਂਡ ਨੂੰ ਲੈ ਕੇ ਅਤੇ ਨਾਲ ਮਤਲਬ ਕਿ ਇਹ ਗੱਡੀ ਲੈਣ ਗਿਆ। ਸੋ ਮੈਨੂੰ ਲੱਗਾ ਕਿ ਮੈਂ ਬੈਂਕ ਦੇ ਨਾਲ ਟ੍ਰਾਂਸਫਰ ਕਰ ਦਾਂਗਾ ਪੈਸੇ ਉਹਦੇ ਬੈਂਕ ਦੇ ਵਿੱਚ, ਬਟ ਉਹ ਬਾਈ ਕਹਿੰਦਾ ਵੀ ਮੈਨੂੰ ਕੈਸ਼ ਚਾਹੀਦਾ 10,000, ਅਤੇ ਮੈਂ ਆਪਣੀ ਜਿਵੇਂ ਆਈਡੀ ਲੈ ਕੇ ਨਹੀਂ ਸਕਿਆ। ਸੋ ਫਿਰ ਮੈਂ ਬੈਂਕ 'ਚ ਗਿਆ ਆਪਣਾ ਕੈਸ਼ ਕਢਾਉਣ ਦੇ ਲਈ, ਅਤੇ ਆਈਡੀ ਮੇਰੇ ਕੋਲ ਹੈ ਨਹੀਂ ਸੀ, ਬਟ ਮੇਰੇ ਫੋਨ ਦੇ ਵਿੱਚ ਆਈਡੀ ਹੈਗੀ ਸੀ, ਬਟ ਉਹ ਕਹਿੰਦੇ ਨੇ ਵੀ ਅਸੀਂ ਫੋਨ ਵਾਲੀ ਨਹੀਂ ਐਕਸੈਪਟ ਕਰਾਂਗੇ, ਤੁਸੀਂ ਸਾਨੂੰ ਅਸਲੀ ਦੇ ਵਿੱਚ ਆਈਡੀ ਵਿਖਾ, ਫਿਰ ਅਸੀਂ ਤੈਨੂੰ ਪੈਸੇ ਦੇਵਾਂਗੇ। ਸੋ ਫਿਰ ਖੱਜਲ ਖੁਆਰ ਹੋ ਕੇ ਘਰ ਵਾਪਸ ਗਏ, ਅਤੇ ਦੁਬਾਰਾ ਆਈਡੀ ਲੈ ਕੇ ਫਿਰ ਬੈਂਕ 'ਚ ਗਏ, ਅਤੇ ਫਿਰ ਉਹਨਾਂ ਨੇ ਸਾਨੂੰ ਪੈਸੇ ਦਿੱਤੇ। ਸੋ ਜੇ ਤੁਸੀਂ ਵੀ ਕਦੀ ਬਾਏ ਕਰੋ ਗੱਡੀ ਤਾਂ ਮੇਕ ਸ਼ੋਰ ਕਿ ਆਪਣਾ ਆਈਡੀ ਉਈਡੀ ਨਾਲ ਲੈ ਕੇ ਜਾਓ, ਅਤੇ ਤਾਂ ਕਿ ਬੈਂਕ 'ਚੋਂ ਤੁਸੀਂ ਪੈਸੇ ਕਢਾ ਸਕੋ, ਸਾਡੇ ਵਾਂਗੂ ਖੱਜਲ ਨਾ ਹੋਵੋ। ਸੋ ਕਾਫੀ ਪੁਰਾਣੀ ਗੱਲ ਹੈ, ਹੁਣ ਆਉਂਦੇ ਹਾਂ ਵਾਪਸ ਆਪਣੀ ਗੱਡੀ ਦੇ ਉੱਤੇ। ਸੋ ਅਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਵਾਂ ਗੱਡੀ, ਅਤੇ ਗੱਡੀ ਦੇ ਥੋੜ੍ਹੇ ਜਿਹੇ ਫੀਚਰ ਜਿਹੜੇ ਹੈਗੇ ਨੇ ਉਹ ਮੈਂ ਤੁਹਾਨੂੰ ਵਿਖਾਉਣਾ ਵਾਂ, ਅਤੇ ਜਿਹੜੀਆਂ ਚੀਜ਼ਾਂ ਮੈਨੂੰ ਇਸ ਗੱਡੀ ਦੇ ਵਿੱਚ ਵਧੀਆ ਲੱਗਦੀਆਂ ਨੇ ਉਹ ਵੀ ਤੁਹਾਨੂੰ ਮੈਂ ਦੱਸਣਾ ਵਾਂ। ਸੋ ਸੋਰੀ ਜੇ ਤੁਹਾਨੂੰ ਗੱਡੀ ਗੰਦੀ ਲੱਗੇ, ਬਟ ਕਿਉਂਕਿ ਮੈਂ ਸਾਫ਼ ਨਹੀਂ ਕੀਤੀ। ਸੋ ਆਹ ਜਿਹੜਾ ਗੱਡੀ ਦਾ ਸਾਰਿਆਂ ਨੂੰ ਪਤਾ ਹੀ ਹੈ ਵੈਸੇ ਤਾਂ ਸਟੇਅਰਿੰਗ ਹੈ, ਬਟ ਆਹ ਇਹਦੇ ਕੰਟਰੋਲਸ ਨੇ ਸਾਰੇ, ਇਹਦੇ ਤੋਂ ਤੁਸੀਂ ਆਵਾਜ਼ ਆਪਣੀ ਘਟਾ ਵਧਾ ਸਕਦੇ ਹੋ, ਅਤੇ ਇਹਦੇ ਤੋਂ ਅਤੇ ਆਹ ਵਾਲਾ ਜਿਹੜਾ ਮੈਨੂੰ ਵਧੀਆ ਲੱਗਦਾ, ਜੇ ਤੁਸੀਂ ਬਲੂਟੂਥ ਨਾਲ ਕਨੈਕਟ ਕੀਤਾ ਆਪਣਾ ਫੋਨ ਗੱਡੀ ਦੇ ਨਾਲ, ਅਤੇ ਤੁਸੀਂ ਇਹਦੇ ਤੋਂ ਫੋਨ ਚੱਕ ਸਕਦੇ ਹੋ, ਇਹਦੇ ਤੋਂ ਕੱਟ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਇੱਧਰ ਆ ਜਾਂਦੇ ਹਾਂ, ਅਤੇ ਇੱਧਰ ਆਪਣਾ ਆਹ ਵਾਲਾ AC ਦਾ ਬਟਨ ਹੈ, ਅਤੇ ਇਹਦੇ ਨਾਲ ਆਹ ਸਾਰੇ ਕੰਟਰੋਲਸ ਨੇ, ਪੈਰਾਂ 'ਤੇ ਆਹ ਪੈਰਾਂ 'ਤੇ ਕਰਨੀ ਹੈ, ਆਹ ਤੁਸੀਂ ਸਟਰੇਟ ਜੇ ਇਹਨਾਂ ਤੋਂ ਬਲੋ ਕਰਨੀ ਹੈ। ਅਤੇ ਹੁਣ ਇਹ ਜਦੋਂ ਆਪਾਂ ਸਟਾਰਟ ਕਰਦੇ ਹਾਂ ਥੋੜ੍ਹੀ ਜਿਹੀ ਕੁਛ ਐਵੇਂ ਲੱਗਦੀ ਹੈ। ਆਹ ਜਿਹੜੇ ਆਟੋਮੈਟਿਕ ਗੇਅਰ ਦੀ ਵੀ ਇੱਕ ਮੇਰੇ ਕੋਲ ਬੜੀ ਫਨੀ ਸਟੋਰੀ ਹੈਗੀ ਹੈ। ਜਦੋਂ ਮੈਂ ਇੱਥੇ ਨਵਾਂ ਨਵਾਂ ਆਇਆ ਸੀ, ਸੋ ਮੈਨੂੰ ਨਹੀਂ ਸੀ ਪਤਾ ਕਿਉਂਕਿ ਇੰਡੀਆ ਦੇ ਵਿੱਚ ਮੋਸਟਲੀ ਗੱਡੀਆਂ ਮੈਨੂਅਲ ਹੁੰਦੀਆਂ ਨੇ, ਬਟ ਇੱਥੇ ਆਟੋਮੈਟਿਕ ਹੁੰਦੀਆਂ ਨੇ ਗੱਡੀਆਂ। ਸੋ ਇੱਥੇ ਗੱਡੀਆਂ ਦਾ ਕਲੱਚ ਨਹੀਂ ਹੁੰਦਾ, ਸੋ ਆਹ ਹੀ ਹੁੰਦਾ, ਬ੍ਰੇਕ ਅਤੇ ਰੇਸ ਹੁੰਦੀ ਹੈ ਸਿਰਫ। ਸੋ ਆਹ ਵਾਲਾ ਇਸ ਟਾਈਮ ਪਾਰਕਿੰਗ ਦੇ ਵਿੱਚ, ਅਤੇ ਆਹ ਵਾਲਾ ਜਦੋਂ ਰਿਵਰਸ ਕਰਨੇ ਆ ਇੱਥੇ ਨਿਊਟਰਲ, ਅਤੇ ਇੱਥੋਂ ਆਹ ਵਾਲਾ ਡਰਾਈਵ ਮੋਡ ਹੁੰਦਾ, ਅਤੇ ਇੱਧਰ ਸਪੋਰਟਸ ਮੋਡ ਹੋ ਜਾਂਦਾ ਜਦੋਂ ਤੁਸੀਂ ਮਤਲਬ ਜੇ ਕਿਤੇ ਚੜ੍ਹਾਈ ਚੜੂਈ 'ਤੇ ਗਏ ਹੋ, ਅਤੇ ਉਹ ਵੀ ਤੁਸੀਂ ਆਰਾਮ ਨਾਲ ਵੇਖ ਸਕਦੇ ਹੋ। ਸੋ ਇਸ ਟਾਈਮ ਬਹੁਤ ਗੰਦੀ ਹੋਈ ਪਈ ਹੈ ਗੱਡੀ, ਮੈਂ ਸਾਫ਼ ਨਹੀਂ ਕੀਤੀ। ਸੋ ਆਹ ਹੀ ਹੈ ਬਸ ਇਹਦਾ ਫਰੰਟ ਦੇ ਉੱਤੇ, ਇਹਦੇ ਵਿੱਚ CD ਵੀ ਪੈ ਜਾਂਦੀ ਹੈ, ਅਤੇ ਉੱਦਾਂ ਵੀ ਟੱਚ ਸਕਰੀਨ ਵੀ ਹੈਗਾ ਆ। ਬਾਕੀ ਜੇ ਇਸ ਪਾਸੇ ਆ ਜਾਈਏ, ਇਹਦੀਆਂ ਸਾਰੀਆਂ ਪਾਵਰ ਵਿੰਡੋਜ਼, ਆਹ ਵਾਲਾ ਲੋਕ ਵਾਲਾ ਸਿਸਟਮ, ਆਹ ਵਾਲਾ ਮਿਰਰ ਆ ਰਹਾ, ਆਹ ਵਾਲੇ ਸਾਰੇ ਆਟੋਮੈਟਿਕ ਵਿੰਡੋਜ਼ ਸਾਰਾ ਕੁਛ, ਅਤੇ ਆਹ ਵਾਲੇ ਜਿਹੜੇ ਵਾਈਪਰ ਵੂਪਰ ਵਾਲੇ ਹੁੰਦੇ ਨੇ
ਆਹ ਵਾਲਾ ਸਾਰਾ ਸਿਸਟਮ। ਸੋ ਆਹ ਵੀ ਵਧੀਆ, ਇਹਦੇ ਵਿੱਚ ਮੈਂ ਆਪਣੇ ਜਿਹੜੀਆਂ ਆਹ ਵਾਲੀਆਂ ਐਨਕਾਂ ਪਈਆਂ ਨੇ ਰੱਖਣਾ ਵਾ ਯੂਜਲੀ। ਸੋ ਲਾਈਟਾਂ ਅਤੇ ਸ਼ੀਸ਼ੇ, ਬਾਕੀ ਹੁਣ ਮੈਂ ਤੁਹਾਨੂੰ ਬਾਹਰ ਨਿਕਲ ਕੇ ਵੀ ਵਿਖਾ ਦਿੰਦਾ ਵਾਂ ਇੱਕ ਵਾਰੀ। ਬਾਹਰੋਂ ਇਹ ਕੁਛ ਐਵੇਂ ਦੀ ਲੱਗਦੀ ਹੈ, ਸੋ ਮੈਨੂੰ ਬਹੁਤ ਵਧੀਆ ਲੱਗਦੀ ਹੈ ਕਿਉਂਕਿ ਇਹਦੀ ਜਿਹੜੀ ਲੁੱਕ ਹੈ ਬੜੀ ਸਿੰਪਲ ਹੈ, ਬਹੁਤ ਜ਼ਿਆਦਾ ਸਿੰਪਲ ਲੁੱਕ ਹੈ ਇਹਦੀ, ਕੋਈ ਮਤਲਬ ਕਿ ਬਾਲੇ ਉਹ ਜਿਹੜਾ ਹੁੰਦਾ ਉਹ ਨਹੀਂ ਹੈਗਾ। ਸੋ ਮੈਂ ਇੱਕ ਵਾਰੀ ਵੋਕ ਰਾਊਂਡ ਦੇ ਦੇਣਾ ਗੱਡੀ ਦਾ ਤੁਹਾਨੂੰ। Your words are lost on me, it's taking everything not to turn around. ਸੋ ਫਰੰਟ ਤੋਂ ਕੁਛ ਐਵੇਂ ਦੀ ਲੱਗਦੀ ਹੈ, ਅਤੇ ਆਹ ਜਿਹੜੇ ਇਹਦੇ ਲੋਏ ਵੀਲ ਨੇ ਉਹ ਮੈਨੂੰ ਨਾਲੋਂ ਹੀ ਮਤਲਬ ਪਏ ਪੁਆਏ ਮਿਲੇ ਸੀ, ਮੈਂ ਕੋਈ ਮਤਲਬ ਚੇਂਜ ਚੂਂਜ ਨਹੀਂ ਕੀਤੇ। ਸੋ ਇਹ ਵੀ ਨਾਲ ਦੇ ਹੀ ਆ ਸਾਰਾ, ਅਤੇ ਮਤਲਬ ਇਹਦੇ ਵਿੱਚ ਕੋਈ ਵੀ ਮੋਡੀਫਿਕੇਸ਼ਨ ਨਹੀਂ ਹੋਈ ਐਕਸੈਪਟ ਦੈਨ ਕਿ ਆਹ ਜਿਹੜੀਆਂ ਵਿੰਡੋਜ਼ ਨੇ ਇਹ ਮੈਂ ਟਿੰਟ ਕਰਵਾਈਆਂ ਨੇ। ਅਤੇ ਗੱਡੀ ਦਾ ਬੈਕ ਦੇ ਵਿੱਚ ਹੁਣ ਮੇਰੀ ਜੈਕਟ ਜੁਕਟ ਪਈ ਆ। ਸੋ ਇਹਦੀਆਂ ਜਿਹੜੀਆਂ ਸੀਟਸ ਨੇ ਉਹ ਵੀ ਮੈਨੂੰ ਲੈਦਰ ਨਹੀਂ ਸਾਲ ਮਿਲੀਆਂ, ਬਟ ਆਹ ਮੈਂ ਕਵਰ ਜਿਹੜੇ ਇਹਦੇ ਲੈਦਰ ਵਾਲੇ ਪਵਾਏ ਨੇ ਹੁਣ, ਜੋ ਕਿ ਬਹੁਤ ਵਧੀਆ ਨੇ। ਗਰਮੀ 'ਚ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ, ਗਰਮ ਹੋ ਜਾਂਦੇ ਨੇ, ਬਟ ਕਿਉਂਕਿ ਮੈਂ ਇਹਨੂੰ ਉਬਰ ਲਈ ਵੀ ਯੂਜ਼ ਕਰਦਾ ਹੁੰਦਾ ਸੀ, ਸੋ ਕਲੀਨ ਕਰਨੇ ਬਹੁਤ ਜ਼ਿਆਦਾ ਸੌਖੇ ਹੁੰਦੇ ਨੇ ਜਿਹੜੇ ਲੈਦਰ ਵਾਲੇ ਹੁੰਦੇ ਨੇ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਮੈਨੂੰ ਇਸ ਗੱਡੀ ਦੀਆਂ ਸਭ ਤੋਂ ਵਧੀਆ ਚੀਜ਼ਾਂ ਜਿਹੜੀਆਂ ਕਿਹੜੀਆਂ ਲੱਗਦੀਆਂ ਨੇ। ਸੋ ਸਭ ਤੋਂ ਜ਼ਿਆਦਾ ਮੈਨੂੰ ਇਸ ਗੱਡੀ ਦੀ ਵਧੀਆ ਜਿਹੜੀ ਚੀਜ਼ ਲੱਗਦੀ ਹੈ, ਇੱਕ ਤਾਂ ਇਹ ਰਿਲਾਇਬਲ ਬਹੁਤ ਜ਼ਿਆਦਾ ਗੱਡੀ, ਮਤਲਬ ਇਹਦੇ ਵਿੱਚ ਮੈਂ 1.5 ਲੱਖ ਚੱਲੀ ਲਈ ਸੀ, ਅਤੇ ਇਸ ਟਾਈਮ ਇਹ ਗੱਡੀ ਮਤਲਬ ਨੀਅਰਲੀ 3 ਲੱਖ ਕਿਲੋਮੀਟਰ ਚੱਲ ਚੱਲੀ ਆ। ਅਤੇ ਟੱਚ ਵੁੱਡ ਹਜੇ ਤੱਕ ਮੈਂ ਇਹਦੇ ਉੱਤੇ ਟਾਇਰ ਪਵਾਉਂਦਾ ਵਾਂ ਅਤੇ ਸਰਵਿਸ ਕਰਾਉਂਦਾ ਵਾਂ ਹਰ 10,000 ਕਿਲੋਮੀਟਰ ਬਾਅਦ। ਸੋ ਕੋਈ ਵੀ ਮਕੈਨੀਕਲ ਇਸ਼ੂ ਇਹਦੇ ਵਿੱਚ ਹਜੇ ਤੱਕ ਨਹੀਂ ਆਇਆ, ਵਿਚ ਇਜ਼ ਟੱਚ ਵੁੱਡ ਨਹੀਂ ਆਇਆ। ਸੋ ਦੂਜੀ ਜਿਹੜੀ ਇਹਦੀ ਸਭ ਤੋਂ ਵਧੀਆ ਗੱਲ ਹੈ ਉਹ ਵੀ ਸਪੇਸ, ਹੁਣ ਮੈਂ ਤੁਹਾਨੂੰ ਵਿਖਾਉਂਦਾ ਵਾਂ। ਜੇ ਮੈਂ ਇਸ ਕੋਰਨਰ ਦੇ ਉੱਤੇ ਬੈਠਾ ਵਾਂ ਅਤੇ ਮੇਰੀ ਹਾਈਟ 6 ਫੁੱਟ ਹੈ, ਸੋ ਮੈਂ ਆਹ ਵਾਲੇ ਨੂੰ ਟੱਚ ਨਹੀਂ ਕਰ ਸਕਦਾ, ਮਤਲਬ ਕਿ ਇੰਨੀ ਦੂਰ। ਯੂਜਲੀ ਜਿਹੜੀਆਂ ਦੂਜੀਆਂ ਗੱਡੀਆਂ ਹੁੰਦੀਆਂ ਨੇ ਉਹਦੇ ਵਿੱਚ ਜੇ ਮੈਂ ਟੱਚ ਕਰਨਾ ਤਾਂ ਮੈਂ ਐਵੇਂ ਜਾ ਕੇ ਟੱਚ ਕਰਨਾ, ਮਤਲਬ ਮੇਰੇ ਕਹਿਣ ਦਾ ਮਤਲਬ ਇਹ ਵੇ ਕਿ ਇਹਦੇ ਵਿੱਚ ਸਪੇਸ ਬਹੁਤ ਜ਼ਿਆਦਾ ਗੱਡੀ ਦੇ ਵਿੱਚ। ਸੋ ਲੈਗ ਰੂਮ ਹੁਣ ਤੁਸੀਂ ਵੇਖ ਲਓ, ਜਿਹੜੀ ਸੀਟ ਇਹ ਪੂਰੀ ਪਿੱਛੇ ਵੇ ਮਤਲਬ ਮੇਰੇ ਅੱਗੇ ਦੇ ਹਿਸਾਬ ਨਾਲ। ਸੋ ਅਤੇ ਫਿਰ ਵੀ ਮੇਰੇ ਕੋਲ ਵਾਧੂ ਮਤਲਬ ਲੈਗ ਰੂਮ ਹੈਗਾ। ਸੋ ਇਹ ਸੀ ਜੀ ਮੇਰੀ ਗੱਡੀ। ਸੋ ਰਿਕਮੈਂਡੇਸ਼ਨ ਦੀ ਜੇ ਗੱਲ ਕਰੀਏ, ਮੈਂ ਇਹ ਵਾਲੀ ਗੱਡੀ ਹਾਈਲੀ ਰਿਕਮੈਂਡ ਕਰਨਾ ਵਾਂ। ਸੋ ਜੇ ਕਿਸੇ ਨੇ ਵੀ ਬਾਏ ਕਰਨੀ ਹੋਵੇ ਆਸਟ੍ਰੇਲੀਆ ਦੇ ਵਿੱਚ ਗੱਡੀ, ਸੋ ਟੋਇਟਾ ਕੈਮਰੀ ਅਲਟੀਸ ਇਹ ਵਾਲੀ ਗੱਡੀ ਮਤਲਬ ਬੈਸਟ ਹੈ। ਰਿਲਾਇਬਿਲਿਟੀ, ਫਿਊਲ ਇਕੋਨਮੀ, ਮਤਲਬ ਸਾਰਾ ਕੁਛ ਵਧੀਆ ਇਸ ਗੱਡੀ ਦਾ। ਇਹਦੇ ਵਿੱਚ ਮਤਲਬ ਕਿ ਮੈਂ ਇਸ ਗੱਡੀ ਦੇ ਬਾਰੇ ਇੱਕ ਵੀ ਨੈਗੇਟਿਵ ਚੀਜ਼ ਨਹੀਂ ਕਹਿ ਸਕਦਾ। ਜੇ ਮਤਲਬ ਕਿਸੇ ਨੇ ਜੇ ਤੁਸੀਂ ਊਬਰ ਜਾਂ ਟੈਕਸੀ ਦੇ ਵਿੱਚ ਯੂਜ਼ ਕਰਨੀ ਹੈ ਉਹਦੇ ਵਿੱਚ ਵੀ ਸਭ ਤੋਂ ਵਧੀਆ, ਮਤਲਬ ਨੋਰਮਲ ਯੂਜ਼ ਲਈ ਬਹੁਤ ਜ਼ਿਆਦਾ ਵਧੀਆ। ਸੋ ਮੇਰੀ ਵੀ ਜਿਹੜੀ ਫੇਵਰੇਟ ਕਾਰ ਹੈ ਉਹ ਜੀਪ ਰੈਂਗਲਰ ਹੈ, ਉਹ ਹੀ ਲੈਣੀ ਹੈ ਮੈਂ ਹੁਣ ਜਿਹੜੀ ਨੈਕਸਟ ਲੈਣੀ ਹੈ, ਹੋਪਫੁਲੀ ਵੇਖੋ ਜਦੋਂ ਵੀ ਲਵਾਂਗੇ ਛੇਤੀ ਲਵਾਂਗੇ। ਸੋ ਮੇਰਾ ਇਹ ਗੱਡੀ ਲੈਣ ਦਾ ਮੇਨ ਪਰਪਸ ਇਹ ਸੀ ਕਿ ਮੈਂ ਉਦੋਂ ਉਬਰ ਕਰਦਾ ਹੁੰਦਾ ਸੀ, ਹੁਣ ਮੈਂ ਉਬਰ ਨਹੀਂ ਕਰਦਾ, ਬਟ ਮੈਂ ਸੋਚ ਰਿਹਾ ਹੁਣ ਦੁਬਾਰਾ ਮਤਲਬ ਕਿ ਸਟਾਰਟ ਕਰਨ ਦੀ। ਮੇਰੇ ਕੋਲ ਇੱਕ ਅੱਧਾ ਦਿਨ ਮੈਂ ਫ੍ਰੀ ਹੁੰਦਾ ਵਾਂ ਜੋ ਕਿ ਮੈਂ ਵੀਡੀਓਜ਼ ਬਣਾਉਂਦਾ ਵਾਂ, ਬਟ ਹੁਣ ਮੈਂ ਸੋਚ ਰਿਹਾ ਕਿ ਮੈਂ ਉਬਰ ਦੁਬਾਰਾ ਸਟਾਰਟ ਕਰਦਾ। ਸੋ ਮੇਨ ਪਰਪਸ ਇਸ ਗੱਡੀ ਦਾ ਇਹ ਸੀ ਕਿ ਮੈਂ ਉਬਰ ਚਲਾਉਂਦਾ ਹੁੰਦਾ ਸਾਂ ਇਸ ਗੱਡੀ 'ਤੇ। ਸੋ ਇਹ ਸੀ ਜੀ ਮੇਰੀ ਗੱਡੀ। ਗੱਡੀ 'ਚ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਥੋੜ੍ਹੇ ਥੋੜ੍ਹੇ ਸ਼ੀਸ਼ੇ ਖੋਲਤੇ ਆ ਗੱਡੀ ਦੇ ਤਾਂ ਕਿ ਥੋੜ੍ਹੀ ਜਿਹੀ ਹਵਾ ਹੁੰਦੀ ਰਹੇ। ਦੂਜੀ ਗੱਲ ਆ ਕਿ ਲੋਨ, ਕੀ ਸਟੂਡੈਂਟ ਨੂੰ ਲੋਨ ਕਰਵਾਉਣਾ ਚਾਹੀਦਾ ਜਦੋਂ ਤੁਸੀਂ ਆਉਂਦੇ? ਸੋ ਇਹਦੇ ਵਿੱਚ ਮੈਂ ਦੋ ਚੀਜ਼ਾਂ ਕਵਰ ਕਰਾਂਗਾ ਕਿ ਤੁਹਾਨੂੰ ਲੋਨ ਕਰਵਾਉਣਾ ਚਾਹੀਦਾ, ਲੋਨ ਦੇ ਉੱਤੇ ਗੱਡੀ ਲੈਣੀ ਚਾਹੀਦੀ ਹੈ ਜਾਂ ਤੁਹਾਨੂੰ ਕੈਸ਼ ਲੈਣੀ ਚਾਹੀਦੀ ਹੈ, ਜਾਂ ਨੋਰਮਲੀ ਵੀ ਜਦੋਂ ਤੁਸੀਂ ਨਵੇਂ ਹੁੰਦੇ ਹੋ ਤੁਹਾਨੂੰ ਗੱਡੀ ਲੈਣੀ ਚਾਹੀਦੀ ਹੈ ਜਾਂ ਨਹੀਂ ਲੈਣੀ ਚਾਹੀਦੀ। ਸੋ ਲੋਨ ਦੇ ਵਿੱਚ ਕੀ ਹੁੰਦਾ, ਜੇ ਤੁਸੀਂ ਸਟੂਡੈਂਟ ਦਾ ਲੋਨ ਆਫਕੋਰਸ ਹੋ ਜਾਂਦਾ, ਇੱਥੇ ਗੱਡੀ ਦੇ ਲੋਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ, ਐਜ਼ ਲੌਂਗ ਐਜ਼ ਕਿ ਤੁਹਾਡਾ ਕ੍ਰੈਡਿਟ ਦਾ ਸਕੋਰ ਹੁੰਦਾ ਜੋ ਕਿ ਤੁਹਾਡਾ ਵਧੀਆ ਹੋਣਾ ਚਾਹੀਦਾ। ਜੇ ਤੁਹਾਡਾ ਕ੍ਰੈਡਿਟ ਸਕੋਰ ਵਧੀਆ, ਮਤਲਬ ਕਿ ਉਹ ਸਕੋਰ ਐਵੇਂ ਡਿਸਾਈਡ ਹੁੰਦਾ ਕਿ ਜੇ ਤੁਸੀਂ ਆਪਣੇ ਬਿੱਲ ਸਾਰੇ ਟਾਈਮ ਨਾਲ ਪੇ ਕਰਦੇ ਰਹਿੰਦੇ ਹੋ, ਫੋਨ ਦੇ ਬਿੱਲਸ, ਜੇ ਤੁਸੀਂ ਹੋਰ ਕੋਈ ਲੋਨ ਲਿਆ, ਕ੍ਰੈਡਿਟ ਕਾਰਡ, ਜੇ ਤੁਸੀਂ ਸਾਰਾ ਕੁਝ ਟਾਈਮ 'ਤੇ ਪੇ ਕਰਦੇ ਹੋ ਤਾਂ ਤੁਹਾਡਾ ਕ੍ਰੈਡਿਟ ਸਕੋਰ ਵਧੀਆ ਹੁੰਦਾ। ਅਤੇ ਜੇ ਤੁਹਾਡਾ ਕ੍ਰੈਡਿਟ ਸਕੋਰ ਵਧੀਆ ਹੁੰਦਾ ਅਤੇ ਤੁਹਾਨੂੰ ਲੋਨ ਲੈਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਸੋ ਤੁਹਾਨੂੰ ਲੋਨ ਮਿਲ ਜਾਂਦਾ। ਬਟ ਇੱਕ ਜਿਹੜੀ ਇੱਥੇ ਮੈਂ ਐਡਵਾਈਸ ਇਹ ਦੇਣਾ ਚਾਹਾਂਗਾ, ਜਦੋਂ ਵੀ ਲੋਨ ਦੇ ਉੱਤੇ ਗੱਡੀ ਲਵੋ, ਸੋ ਆਪਣਾ ਇੰਟਰਸਟ ਰੇਟ ਜ਼ਰੂਰ ਚੈੱਕ ਕਰ ਲਓ, ਕਿਉਂਕਿ ਇੰਟਰਸਟ ਰੇਟ ਦਾ ਚੱਕਰ ਕੀ ਹੁੰਦਾ ਕਿ ਕਈ ਵਾਰੀ ਮਤਲਬ ਸਾਨੂੰ ਗੱਡੀ ਲੋਨ 'ਤੇ ਜਦੋਂ ਲੈਂਦੇ ਹਾਂ ਜਿੰਨੀ ਉਹਦੀ, ਜੇ ਮੈਂ ਹੁਣ ਆ ਗੱਡੀ 10,000 ਦੀ ਲਈ ਆ ਅਤੇ ਐਕਚੁਅਲ ਦੇ ਵਿੱਚ ਉਹਦਾ ਡਬਲ ਪ੍ਰਾਈਜ਼ ਪੈ ਜਾਂਦਾ। ਜੇ ਮੰਨ ਲਓ ਹੁਣ ਚਾਰ ਸਾਲਾਂ ਦੀਆਂ ਕਿਸੇ ਦੀਆਂ ਕਿਸ਼ਤਾਂ ਕਰਵਾ ਲਈਏ $500 ਮੰਥਲੀ, ਸੋ ਉਹ ਆਪਾਂ ਨੂੰ 4 ਸਾਲਾਂ ਦਾ ਤੁਸੀਂ ਆਪੇ
ਮਲਟੀਪਲਾਈ ਕਰਕੇ ਵੇਖ ਲਓ ਤੁਹਾਨੂੰ 10,000 ਦੀ ਗੱਡੀ ਕਿੰਨੇ 'ਚ ਪੈਗੀ। ਸੋ ਇੰਟਰਸਟ ਰੇਟ ਦਾ ਜ਼ਰੂਰ ਧਿਆਨ ਰੱਖਿਓ ਕਿ ਇੰਟਰਸਟ ਰੇਟ ਤੁਹਾਡੀ ਘੱਟ ਹੋਵੇ, ਅਤੇ ਬਾਕੀ ਆਈ ਥਿੰਕ ਕਿ ਲੋਨ 'ਤੇ ਵੀ ਗੱਡੀ ਲੈਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਤੁਹਾਡੇ ਤੋਂ ਮਤਲਬ ਕੈਸ਼ ਸੇਵ ਕਰਨਾ ਕਾਫੀ ਔਖਾ ਹੁੰਦਾ, ਮਤਲਬ ਜੇ $10,000-$15,000 $20,000 ਕਿਸੇ ਨੇ ਸੇਵ ਕਰਨਾ ਹੋਵੇ। ਸੋ ਐਡਵਾਈਸ ਇਹੀ ਹੈ ਕਿ ਬਸ ਆਪਣਾ ਇੰਟਰਸਟ ਰੇਟ ਦਾ ਧਿਆਨ ਰੱਖੋ ਜਦੋਂ ਵੀ ਤੁਸੀਂ ਗੱਡੀ ਲੈਂਦੇ ਹੋ। ਸੋ ਬਾਕੀ ਸਭ ਕੁਝ ਠੀਕ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਸਟੂਡੈਂਟ ਨੂੰ ਗੱਡੀ ਲੈਣੀ ਚਾਹੀਦੀ ਹੈ ਜਾਂ ਨਹੀਂ ਲੈਣੀ ਚਾਹੀਦੀ। ਇਹਦੇ ਵਿੱਚ ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹਾਂਗਾ ਕਿ ਤੁਹਾਨੂੰ ਸਿਰਫ ਆਪਣਾ ਵੇਖਣਾ ਚਾਹੀਦਾ। ਜੇ ਤਾਂ ਤੁਹਾਨੂੰ ਲੱਗਦਾ ਕਿ ਤੁਹਾਡਾ ਗੱਡੀ ਤੋਂ ਬਿਨਾਂ ਨਹੀਂ ਸਰ ਰਿਹਾ, ਮਤਲਬ ਤੁਹਾਡੀ ਜੋਬ ਦੂਰ ਹੈ ਜਾਂ ਤੁਸੀਂ ਉਬਰ ਈਟਸ ਕਰਨਾ ਚਾਹੁੰਦੇ ਹੋ ਜਾਂ ਮਤਲਬ ਕਿ ਤੁਹਾਡਾ ਟਾਈਮ ਬਹੁਤ ਜ਼ਿਆਦਾ ਵੇਸਟ ਹੋ ਰਿਹਾ, ਫਿਰ ਤਾਂ ਤੁਹਾਨੂੰ ਗੱਡੀ ਲੈ ਲੈਣੀ ਚਾਹੀਦੀ ਹੈ। ਕਿਉਂਕਿ ਗੱਡੀ ਲੈਣ ਦੇ ਫਾਇਦੇ ਮੈਂ ਤੁਹਾਨੂੰ ਅੱਗੇ ਦੱਸਾਂਗਾ। ਸੋ ਗੱਡੀ ਲੈਣ ਨਾਲ ਤੁਹਾਡਾ ਟਾਈਮ ਬਚ ਜਾਂਦਾ ਹੈ, ਜਾਂ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੀ ਜੋਬ ਤੋਂ ਦੂਰ ਹੋ ਜਾਂ ਤੁਹਾਡਾ ਬਹੁਤ ਜ਼ਿਆਦਾ ਟਾਈਮ ਖਰਾਬ ਹੋ ਰਿਹਾ, ਫਿਰ ਜ਼ਰੂਰ ਤੁਹਾਨੂੰ ਗੱਡੀ ਲੈ ਲੈਣੀ ਚਾਹੀਦੀ ਹੈ। ਸੋ ਬਟ ਜੇ ਤੁਸੀਂ ਦੂਜਿਆਂ ਲਵੇ ਕੇ ਗੱਡੀ ਲੈ ਰਹੇ ਹੋ, ਤੁਹਾਨੂੰ ਜੋਬ ਤੁਹਾਡੀ ਬਿਲਕੁਲ ਨੇੜੇ ਵੇ, ਤੁਹਾਨੂੰ ਗੱਡੀ ਦੀ ਲੋੜ ਨਹੀਂ ਆਏਗੀ। ਸੋ ਦੂਜਿਆਂ ਲਵੇ ਕੇ ਨਾ ਲਓ। ਜੇ ਤੁਹਾਨੂੰ ਜੈਨੂਅਨਲੀ ਲੱਗਦਾ ਹੈ ਕਿ ਤੁਹਾਨੂੰ ਗੱਡੀ ਲੈਣੀ ਚਾਹੀਦੀ ਹੈ, ਸੋ ਤੁਸੀਂ ਲੈ ਲਓ। ਹੁਣ ਆਪਾਂ ਗੱਡੀ ਦੇ ਐਕਸਪੈਂਸਿਸ ਦੀ ਗੱਲ ਕਰ ਲੈਂਦੇ ਹਾਂ ਕਿ ਗੱਡੀ ਦੇ ਐਕਸਪੈਂਸਿਸ ਕਿਹੜੇ ਕਿਹੜੇ ਹੁੰਦੇ ਨੇ। ਸੋ ਗੱਡੀ ਦਾ ਸਭ ਤੋਂ ਪਹਿਲਾਂ ਐਕਸਪੈਂਸ ਹੁੰਦਾ ਹੈ ਜੀ ਇੱਥੇ ਆਸਟ੍ਰੇਲੀਆ ਦੇ ਵਿੱਚ, ਮੈਂ ਵਿਕਟੋਰੀਆ ਸਟੇਟ ਦੀ ਗੱਲ ਕਰਾਂਗਾ, ਮੈਲਬਨ ਦੀ। ਸੋ $800-$850 ਦੇ ਵਿੱਚ ਤੁਹਾਨੂੰ ਇੱਕ ਸਾਲ ਦੀ ਰਾਜੋ ਪੇ ਕਰਨੀ ਪੈਂਦੀ ਹੈ। ਉਸ ਤੋਂ ਬਾਅਦ ਆ ਜਾਂਦਾ ਤੁਹਾਡਾ ਇੰਸ਼ੋਰੈਂਸ। ਤੁਸੀਂ 25 ਸਾਲਾਂ ਤੋਂ ਏਜ ਤੁਹਾਡੀ ਘੱਟ ਹੈ, ਤੁਹਾਨੂੰ ਜ਼ਿਆਦਾ ਇੰਸ਼ੋਰੈਂਸ ਪੇ ਕਰਨੀ ਪੈਂਦੀ ਹੈ। ਜੇ ਤੁਸੀਂ 25 ਸਾਲਾਂ ਤੋਂ ਉੱਤੇ ਹੋ ਫਿਰ ਤੁਹਾਨੂੰ ਘੱਟ ਪੇ ਕਰਨੀ ਪੈਂਦੀ ਹੈ। ਸੋ ਇੰਸ਼ੋਰੈਂਸ ਵੀ ਤੁਸੀਂ ਲਾ ਲਓ ਵੀ ਜੇ ਤੁਸੀਂ ਥਰਡ ਪਾਰਟੀ ਕਰਾਉਂਦੇ ਹੋ ਫਿਰ ਤੋਂ $50-$70 ਦੇ ਵਿੱਚ ਹੋ ਜਾਂਦੀ ਹੈ, ਮਤਲਬ ਜੇ ਤੁਸੀਂ 25 ਤੋਂ ਥੱਲੇ ਵੀ ਹੋ, ਜੇ ਤੁਸੀਂ ਉੱਤੇ ਹੋ ਫਿਰ ਤੁਹਾਡੇ ਹੋਰ ਵੀ ਘੱਟ ਹੋ ਜਾਏਗੀ। ਸੋ ਪਰ ਜੇ ਤੁਸੀਂ ਫੁੱਲ ਕੋਂਪ੍ਰੀਹੈਂਸਿਵ ਇੰਸ਼ੋਰੈਂਸ ਕਰਾਉਂਦੇ ਹੋ ਉਹ ਫਿਰ ਤੁਹਾਡੀ ਉਹੀ ਡੇਢ ਸੌ ਤੱਕ ਮਤਲਬ ਕਿ ਹੁੰਦੀ ਹੈ। ਸੋ ਮੈਂ ਰਿਕਮੈਂਡ ਥਰਡ ਪਾਰਟੀ ਕਰਨਾ, ਕਿਉਂਕਿ ਜੇ ਤੁਸੀਂ ਗੱਡੀ ਧਿਆਨ ਨਾਲ ਚਲਾਉਂਦੇ ਹੋ ਸੋ ਤੁਹਾਡਾ ਐਕਸੀਡੈਂਟ ਨਹੀਂ ਹੁੰਦਾ। ਸੋ ਇੱਕ ਇੰਸ਼ੋਰੈਂਸ ਹੋ ਗਿਆ। ਉਸ ਤੋਂ ਬਾਅਦ ਆਉਂਦਾ ਆਪਣਾ ਫਿਊਲ ਅਤੇ ਸਰਵਿਸ ਦਾ ਜਿਹੜਾ ਖਰਚਾ ਹੁੰਦਾ। ਫਿਊਲ ਹੁਣ ਤੁਹਾਡਾ ਡਿਪੈਂਡ ਕਰਦਾ ਤੁਸੀਂ ਕਿੰਨੀ ਗੱਡੀ ਚਲਾਉਂਦੇ ਹੋ। ਜੇ ਓਬਵੀਅਸਲੀ ਜੇ ਤੁਸੀਂ ਟੈਕਸੀ ਊਬਰ ਦੇ ਵਿੱਚ ਚਲਾਉਂਦੇ ਹੋ ਤੁਹਾਡਾ $50 ਇੱਕ ਦਿਨ ਦਾ ਵੀ ਲੱਗ ਜਾਂਦਾ, ਬਟ ਜੇ ਤੁਸੀਂ ਨੋਰਮਲ ਆਪਣੀ ਜੋਬ ਲਈ ਯੂਜ਼ ਕਰਦੇ ਹੋ ਅਤੇ ਫਿਰ ਤੁਹਾਡਾ $50 ਮਤਲਬ ਵੀਕ ਦਾ ਪੈਟਰੋਲ ਦਾ ਖਰਚਾ ਹੁੰਦਾ। ਅਤੇ ਸਰਵਿਸ ਜਿਹੜੀ ਹੁੰਦੀ ਉਹ 10,000 ਕਿਲੋਮੀਟਰ ਬਾਅਦ ਹੁੰਦੀ ਹੈ, ਜੋ ਕਿ ਮਤਲਬ ਜੇ ਤੁਸੀਂ ਨੋਰਮਲ ਗੱਡੀ ਚਲਾਓਗੇ ਤਾਂ ਤੁਹਾਡਾ ਸਿਰਫ ਮਤਲਬ 6 ਮਹੀਨੇ ਬਾਅਦ ਆਉਂਦਾ। ਸੋ $150-$200 ਦਾ ਖਰਚਾ, ਸੋ ਵਿਚ ਇਜ਼ ਵੈਰੀ ਮਿਨੀਮਲ। ਸੋ ਹੁਣ ਜਿਹੜੀ ਓਵਰਆਲ ਕੋਸਟ ਮੈਨੂੰ ਲੱਗਦਾ ਕਿ ਇਹ 1,500-2,000 ਦੇ ਵਿੱਚ 3,000 ਦੇ ਵਿੱਚ ਇੱਕ ਗੱਡੀ ਦੀ ਹੁੰਦੀ ਹੈ। ਸੋ ਉਹ ਹੁਣ ਤੁਸੀਂ ਵੇਖ ਲਿਓ ਕਿ ਮੈਂ ਵੀ ਇਹੀ ਰਿਕਮੈਂਡ ਕਰਨਾ ਵਾ ਕਿ ਜੇ ਤੁਹਾਡੇ ਕੋਲ ਜੋਬ ਇੱਕ ਹੈਗੀ ਹੈ ਵਧੀਆ ਤਾਂ ਫਿਰ ਹੀ ਤੁਸੀਂ ਗੱਡੀ ਲਓ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਗੱਡੀ ਦੇ ਐਡਵਾਂਟੇਜਿਸ ਅਤੇ ਡਿਸਐਡਵਾਂਟੇਜਿਸ ਕੀ ਹੁੰਦੇ ਨੇ। ਸੋ ਗੱਡੀ ਦੇ ਐਡਵਾਂਟੇਜਿਸ ਤਾਂ ਜੀ ਬਹੁਤ ਸਾਰੇ ਨੇ। ਸੋ ਇੱਕ ਤਾਂ ਤੁਹਾਡਾ ਟਾਈਮ ਬਹੁਤ ਸੇਵ ਹੁੰਦਾ, ਉਸ ਤੋਂ ਬਾਅਦ ਤੁਹਾਡੀਆਂ ਓਪਰਚੁਨਿਟੀਜ਼ ਖੁੱਲ੍ਹ ਜਾਂਦੀਆਂ ਨੇ, ਤੁਸੀਂ ਜੋਬ ਕਿਤੇ ਵੀ ਜਾ ਕਰ ਸਕਦੇ ਹੋ, ਕੋਈ ਵੀ ਜੋਬ ਕਰ ਸਕਦੇ ਹੋ। ਕਿਉਂਕਿ ਜਦੋਂ ਵੀ ਤੁਸੀਂ ਕਿਤੇ ਜੋਬ ਦਾ ਪਤਾ ਕਰਨ ਜਾਂਦੇ ਹੋ ਉਹ ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹ ਹੀ ਪੁੱਛਦੇ ਆ ਤੁਹਾਡੇ ਕੋਲ ਓਨ ਟਰਾਂਸਪੋਰਟ ਹੈਗਾ। ਸੋ ਗੱਡੀ ਦਾ ਤੀਜਾ ਜਿਹੜਾ ਬੈਨੀਫਿਟ ਹੋ ਗਿਆ ਉਹ ਇਹ ਹੋ ਗਿਆ ਕਿ ਤੁਸੀਂ ਆਪਣੀ ਊਬਰ ਈਟਸ ਵੀ ਚਲਾ ਸਕਦੇ ਹੋ। ਊਬਰ ਈਟਸ ਦੇ ਥਰੂ ਤੁਸੀਂ ਕਾਫੀ ਸਾਰੇ ਪੈਸੇ ਮਤਲਬ ਕਿ ਬਣਾ ਵੀ ਸਕਦੇ ਹੋ ਗੱਡੀ ਤੋਂ ਜੇ ਤੁਹਾਡੇ ਕੋਲ ਗੱਡੀ ਹੈਗੀ ਹੈ। ਇਹ ਤਾਂ ਹੋ ਗਿਆ ਜੀ ਬੈਨੀਫਿਟਸ। ਹੁਣ ਆਪਾਂ ਡਿਸਐਡਵਾਂਟੇਜਿਸ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਹੀ ਆ ਜਾਂਦਾ ਕਿ ਤੁਹਾਡੇ ਐਕਸਪੈਂਸ ਵੱਧ ਜਾਂਦਾ ਇੱਕ ਗੱਡੀ ਦੇ ਨਾਲ। ਜੇ ਤੁਸੀਂ ਉੱਦਾਂ ਮਤਲਬ ਕਿ ਤੁਹਾਡਾ ਐਕਸਪੈਂਸ ਨਹੀਂ ਹੁੰਦਾ ਬਟ ਜੇ ਤੁਹਾਡੇ ਕੋਲ ਗੱਡੀ ਹੁੰਦੀ ਹੈ ਫਿਰ ਤੁਸੀਂ ਮਤਲਬ ਕਿ ਔਫਕੋਰਸ ਤੁਹਾਡਾ ਪੈਟਰੋਲ ਦਾ, ਇੰਸ਼ੋਰੈਂਸ ਦਾ, ਰਜਿਸਟ੍ਰੇਸ਼ਨ ਦਾ ਮਤਲਬ $3,000-$4,000 ਦਾ ਤੁਹਾਡਾ ਸਾਲ ਦਾ ਖਰਚਾ ਵੱਧ ਜਾਂਦਾ। ਅਤੇ ਹੋਰ ਮੈਨੂੰ ਨਹੀਂ ਲੱਗਦਾ ਕਿ ਗੱਡੀ ਦਾ ਕੋਈ ਨੁਕਸਾਨ ਹੈਗਾ ਖਰਚੇ ਤੋਂ ਇਲਾਵਾ। ਸੋ ਬੈਨੀਫਿਟਸ ਜ਼ਿਆਦਾ ਨੇ, ਨੁਕਸਾਨ ਘੱਟ ਨੇ ਗੱਡੀ ਲੈਣ ਦੇ। ਸੋ ਮੇਰੀ ਐਡਵਾਈਸ ਇਹ ਵੇ ਕਿ ਜੇ ਤੁਹਾਡੀ ਇੱਕ ਸਟੇਬਲ ਜੋਬ ਤੁਹਾਡੇ ਕੋਲ ਹੈਗੀ ਹੈ ਤਾਂ ਤੁਸੀਂ ਆਫਕੋਰਸ ਗੱਡੀ ਲਵੋ, ਕਿਉਂਕਿ ਇਹਦੇ ਨਾਲ ਤੁਹਾਡੀਆਂ ਹੋਰ ਵੀ ਓਪਰਚੁਨਿਟੀਜ਼ ਖੁੱਲ੍ਹ ਜਾਂਦੀਆਂ ਨੇ, ਹੋਰ ਜੋਬਾਂ ਤੁਸੀਂ ਕਈ ਕਰ ਸਕਦੇ ਹੋ। ਸੋ ਆਈ ਹਾਈਲੀ ਰਿਕਮੈਂਡ ਕਿ ਗੱਡੀ ਲਈ ਜਾਵੇ। ਸੋ ਇੱਕ ਜਿਹੜਾ ਹੋਰ ਨੁਕਸਾਨ ਇਹਦਾ ਇਹ ਵੇ ਜਿਹੜਾ ਮੈਂ ਫਿਗਰ ਆਊਟ ਕੀਤਾ ਸੀ ਕਿ ਤੁਹਾਡੀ ਸਿਹਤ ਦਾ ਵੀ ਨੁਕਸਾਨ ਹੁੰਦਾ, ਕਿਉਂਕਿ ਗੱਡੀ ਨਾਲ ਬੰਦਾ ਲੇਜ਼ੀ ਬਹੁਤ ਜ਼ਿਆਦਾ ਹੋ ਜਾਂਦਾ। ਜੇ ਤੁਹਾਡੇ ਕੋਲ ਗੱਡੀ ਹੁੰਦੀ ਹੈ ਫਿਰ ਤੁਸੀਂ ਭਾਵੇਂ ਥੋੜ੍ਹਾ ਜਿਹਾ ਵੀ ਦੂਰ ਜਾਣਾ ਤੁਸੀਂ ਆਪਣਾ ਗੱਡੀ 'ਤੇ ਜਾਂਦੇ ਹੋ, ਤੁਸੀਂ ਆਪਣਾ ਬਿਲਕੁਲ ਪੈਦਲ ਵੋਕ ਕਰਕੇ ਨਹੀਂ ਜਾਂਦੇ। ਸੋ ਇਸ ਚੀਜ਼ ਦਾ ਥੋੜ੍ਹਾ ਧਿਆਨ ਰੱਖਿਆ। ਜੇ ਤੁਹਾਡੇ ਕੋਲ ਗੱਡੀ ਹੋਵੇ ਵੀ ਫਿਰ ਵੀ ਜੇ ਤੁਸੀਂ ਨੇੜੇ ਜਾਣਾ ਤਾਂ ਵੋਕ ਕਰ ਲਓ ਜਾਂ ਸਾਈਕਲ ਸੂਕਲ 'ਤੇ ਤੁਰ ਜਾ ਕਰੋ। ਸੋ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਆਈ ਹੋਪ ਕਿ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਹੋਏਗੀ। ਮੈਂ ਆਪਣਾ ਬੈਸਟ ਕਰਨ ਦੀ ਟਰਾਈ ਕੀਤੀ ਤੁਹਾਡਾ ਟਾਈਮ ਛੇਤੀ ਤੋਂ ਛੇਤੀ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਮੈਂ ਤੁਹਾਨੂੰ ਦੇ ਸਕਦਾ ਸੀ। ਆਈ ਟਰਾਈਡ ਮਾਈ ਬੈਸਟ। ਸੋ ਜੇ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਇਸ ਚੈਨਲ ਦੇ ਉੱਤੇ ਮੈਂ ਐਵੇਂ ਦੀਆਂ ਇਨਫੋਰਮੇਟਿਵ ਅਤੇ ਇੰਟਰਟੇਨਿੰਗ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਵਾਂ ਆਸਟ੍ਰੇਲੀਆ ਦੇ ਰਿਗਾਰਡਿੰਗ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਗਾਇਸ, ਮੈਂ ਤੁਹਾਨੂੰ ਮਿਲਦਾ ਨੈਕਸਟ ਵੀਡੀਓ ਦੇ ਵਿੱਚ।